1 2 3 नहीं पूरा कैप्चर ओके काट कर रेडी 1 2 3 हां जी जिंदगी पता क्या है, जिंदगी मजे करने का नाम, बस परौंठे आ जाएं सुबह सुबह और चाहे हो डायरेक्टर जल्दी कट बोल दे वो कि सीन ओके है और शाम को जल्दी पैकअप करके बस सो जाएं जाए। नहीं नहीं तो जब पानी लोग चीं चीं चूं कर रहे होंगे जे द ब्लैकनेस विच पांच इहो जे अफसाने सी जिहड़े मेरी जिंदगी दे बेशकीमती मेरे नज़दीक सी दिल दे और इहदे विच इहो जे सत ने सो यू कैन इमेजिन। ते इक क्वेश्चन मैं तुहाडे कोले तुझे ए दिल खुशी किस बात की है, मोहब्बत इब्तिदा आफात की है, परी चेहरा नहीं होता किसी का, ये खुश फहमी तेरे जनरेशन ज़्यादा वर्क कर दिया। तुसी ये कभी नहीं सोचते कि अच्छा ये अदिति है तो मैं सरताज हाँ, तुसी ये सोचते कि अच्छा ये डिंपल आ ये इत्थे रहिंदी है, ये यूनिवर्सिटी पढ़ती है, मैं निहाल हाँ, मैं स्कल्पचरिंग करता सीगा यार, एडी सोहनी कुड़ी है, कमाल हो गई है साडे मते, है ना, कुड़ियाँ कोई देखदिया नहीं, ये मैनू लव यू कहती है, कमाल हो गया आम दे तुहाडे, मैनू कहिंदा शहरा तू तो कदे लभिया ही नहीं, और ये मोस्ट परफाउंड कॉम्प्लीमेंट है। मत फिदा सब होंदे तू निसार हो जा, उन्हूं पता लगे ता गुमान होवे, दिला हारते सही आपा वारते सही, इत्थे हारियां दी उच्ची शान होवे, ऐसी आशकी करी सरताज शायद होएगी। दैन आई डी कोडेड इट, मतलब उन्होंने डी कोड करने की कोशिश की कि एक मिक ते इको जिके लफ्ज़ का एक कंबीनेशन आ, इको मिके जिहदे विच कि तुसी इक्वल भी हो जिहदे विच तुसी इक मिक भी हो। सो इस फिल्म दे लई दोनों करैक्टर्स दे लई मोस्ट सब नूं प्यार भरी सति श्री अकाल जी, तुसी देख रहे हो पंजाबी टेशन ते मैं कमलदीप सिंह। कहिंदे जी सूझवान हो सब तो ज़्यादा परतावी कहिंदा कड़ा अकल दा ऊणा है, जो गीता राही सिफत गुरमुखी लिपी दी भी गा गया, मैनूं लगदा मां बोली दा पुत्त्यो जिउणा है, जरूरत नहीं जिहनूं बहुतियां ढोल धमाकियां दी, ज़रूरत नहीं जिन्हों बहुतियां ढोल धमाकियां दी, जिसकी रूहानियत ही उदा सब तो वड्डा साज है, मैं जिन्हों लफ्ज़ां विच नहीं बन सकता, उदा नाम सतिंदर सरताज है, उदा नाम सतिंदर सरताज है, जिदा चोरी हो गया यामा सी, जिदा चोरी हो गया यामा सी, जिदा पंप वाला ना कोई मामा सी, उन्हें वक्री खेड रचा दिती, गा के साई कीता उच्चा नामा सी, कोई नहीं भुलिया निक्की कुड़ी दे हालातों नूं, कोई नहीं भुलिया निक्की कुड़ी दे हालातों, कोई नहीं भुलिया चमकौर गढ़ी दियां बातों, जिन्हें रंग कणकां दा सुनहरी हुंदा दिखा दिता, मैं हैरान हाँ इस गल उत्ते कि उन्होंने मासूमियत उत्ते भी गा दिता। तो हुण उह इक्को मिक्के लैके आ रहे हैं जिहदा सब नूं बड़ी बेसबरी दे नाल इंतजार है, मैं जिन्हों लफ्ज़ां विच नहीं बन सकता, उन्हों दा नाम सतिंदर सरताज है, तो उन्हों दा नाम सतिंदर सरताज। थैंक यू जी, मेहरबानी, थोड़ी सारे लफ्ज़ां दी शुक्रिया। मैम ले भी लिखा थोड़ा जिहा, कहिंदे कहिंदे अंग्रेज़ च भावें उन्हां ने धोखा दिता, अंग्रेज़ च भावें उन्हां ने धोखा दिता, पर यारां विच थोड़ी जी यारी निभाई सी, बोलण दी उन्हां नूं लोड़ नहीं, उन्होंने दुनिया नूं हर गल अपनियां नज़रां दे नाल ही समझाई सी। मैनूं लगदा कि उन्हां दे नाम ने एक दिन क्यूटनेस वर्ड नूं बीट करना है, मैं जिन्हां दी गल कर रहा उन्हां दा नाम दित्ती शर्मा है, उन्हां दा नाम दित्ती शर्मा है। की हाल चाल है जी? वधिया जी, चढ़दी कला जी, बहुत वधिया। मूवी लैके आ रहा इक्को मिक्के, रोमांटिक मूवी आ। पहला क्वेश्चन मैं तुहाडे दोनों के पुछना चाहुंदा वी इह प्यार दी गल करदा, इह बंदे नूं कदों लगदा कि यार मैनूं प्यार हो गया, जिदा आपां सुणिया हाँ वी मीह पै रिहा जी जां सब कुछ स्लो मोशन चल रहा, पता नहीं इह गल्लां सच आ जां नहीं, पर तुहाडे हिसाब नाल की लगदा वी कदों बंदे नूं लगदा कि उहनूं प्यार हो गया, ते की मतलब इशारे मिलदे आ, रब वल्लों मिलदे जां कुदरत वल्लों, इदां कुछ हुंदा जी? इस फिल्म की गल करांगी, इस फिल्म विच मेरा कैरेक्टर जो है उन्होंने लगता उन्होंने प्यार हो गया जदों वो निहाल इन्हां दे कैरेक्टर दा नाम है, जदों डिंपल निहाल नूं मिस करन लग जाती है, उहदी बातां नूं छोटी मोटी शरारतों नूं मिस करन लग जाती है, तो उन्होंने लगता उन्होंने प्यार हो गया। ये तो मूवी की गल हो गई, रियल लाइफ दे विच ये तो इदां दस्या होगा ना भी तुसीं अज उन्होंने मिस कर रहे हो, कॉलेज नहीं आए, है ना, तो करके तुहानूं उन्होंने प्यार हो रहा। रियल लाइफ विच भी इवें जिहा हुंदा मैनूं लगदा है, व्हेन यू जब तुसीं किसी की कमी महसूस कर लग जाते हो अपनी लाइफ च, तो वही प्यार हुंदा है। सर तुसीं देखो ये बहुत मलूक तो बहुत ही वड्डा एहसास आ, ये दोनों एक दूजे के पूरक नहीं लगते क्योंकि मलूक चीज़ा ज़्यादा वड्डिया नहीं होंगे, तो वड्डिया चीज़ा ज़्यादातर मलूक नहीं होंगे, पर वाहिद एक यहो जहा एहसास है जो बहुत मलूक है तो बहुत वड्डा है। यदि लफ्ज़ों के बयानी हर एक इंसान की फितरतन
ਉਹਦੇ ਆਪਣੇ ਹਿਸਾਬ ਨਾਲ ਹੁੰਦੀ ਹੈ। ਜਿੱਦਾਂ ਤੁਸੀਂ ਕਿਹਾ ਕਿ ਮੀਂਹ ਪੈਣ ਲੱਗ ਗਿਆ, ਸਲੋ ਮੋਸ਼ਨ ਹੋ ਗਿਆ, ਉਹ ਸਾਡੀ ਹਿੰਦੀ ਫਿਲਮ ਇੰਡਸਟਰੀ ਨੇ ਜਿੱਦਾਂ ਨੂੰ ਅਡੋਪਟ ਕੀਤਾ, ਉਹਨਾਂ ਨੇ ਪੋਰਟਰੇ ਕਰਨ ਦੀ ਕੋਸ਼ਿਸ਼ ਕਰ ਦਿੱਤੀ। ਵੈਸਟਰਨ ਵਰਲਡ ਪ੍ਰੋਬੇਬਲੀ ਇੱਦਾਂ ਨਹੀਂ ਕਰਦਾ, ਉੱਥੇ ਤਾਂ ਮੀਂਹ ਪੈਣ ਨੂੰ ਸੈਡ ਮੰਨਿਆ ਜਾਂਦਾ, ਉੱਥੇ ਤਾਂ ਡਿਪਰੈਸ਼ਨ ਹੋ ਜਾਂਦਾ ਜੇ ਜ਼ਿਆਦਾ ਮੀਂਹ ਪਵੇ। ਠੀਕ ਹੈ, ਸੋ ਇਹ ਵੈਦਰ ਦੇ ਐਲੀਮੈਂਟਸ ਨੇ ਜਿਹੜੇ ਤੁਹਾਡੇ ਸਾਈਕੋਲੋਜੀਕਲ ਆਸਪੈਕਟ 'ਤੇ ਅਸਰ ਕਰਦੇ। ਇਸੇ ਕਰਕੇ ਅਸੀਂ ਆਪਣੀ ਐਲਬਮ ਦਾ ਨਾਮ ਮੁਹੱਬਤ ਦੇ ਮੌਸਮ ਰੱਖਿਆ ਸੀ, ਸੀਜ਼ਨ ਆਫ ਸਰਤਾਜ, ਕਿਉਂਕਿ ਜਿਹੜਾ ਮੌਸਮ ਹੈ ਉਹਦਾ ਸਿੱਧਾ ਸਿੱਧਾ ਅਸਰ ਸਾਡੀ ਹਿਊਮਨ ਗਰਾਊਂਡ 'ਤੇ, ਸਾਡੀ ਹਿਊਮਨ ਸਾਈਕੋਲੋਜੀ 'ਤੇ, ਸਾਡੀ ਇਮੋਸ਼ਨਸ ਦੇ ਉੱਤੇ ਹੈਗਾ। ਸੋ ਜਿਹੜੀ ਮੁਹੱਬਤ ਆ, ਮੇਰੇ ਖਿਆਲ ਦੇ ਵਿੱਚ ਬਹੁਤ ਪ੍ਰੋਫਾਊਂਡ ਇਮੋਸ਼ਨ ਆ, ਦੁਨੀਆ ਦਾ ਸਟਰੋਂਗੈਸਟ ਜਿਹੜੇ ਇਮੋਸ਼ਨ, ਜਿੱਦਾਂ ਨੌ ਰਸ ਅਸੀਂ ਕਹਿੰਦੇ ਹਾਂ, ਉਹ ਬੇਸਿਕਲੀ ਉਹ ਨੌ ਇਮੋਸ਼ਨਸ ਹੀ ਨੇ। ਉਹਨਾਂ ਦੇ ਵਿੱਚੋਂ ਜੇਕਰ ਆਰਟ ਦੇ ਫੀਲਡ ਦੇ ਵਿੱਚ ਅਸੀਂ ਗੱਲ ਕਰੀਏ ਤਾਂ 90-95% ਜਿਹੜਾ ਆਰਟ ਪੋਰਟਰੇ ਹੁੰਦਾ ਉਹ ਪਿਆਰ ਜਾਂ ਮੁਹੱਬਤ ਦੇ ਅਹਿਸਾਸ ਦੇ ਚੁਗਿਰਦੇ 'ਤੇ ਹੁੰਦਾ ਬੇਸਿਕਲੀ। 90-95 ਦੇ ਐਲੀਮੈਂਟ ਹੋਊਗਾ, ਬਾਕੀ ਜਿਹੜਾ 5% ਰਹਿ ਜਾਂਦਾ ਉਹਦੇ ਵਿੱਚ ਤੁਸੀਂ ਕਹਿ ਸਕਦੇ ਹੋ ਸੋਸ਼ਲ ਆਸਪੈਕਟਸ ਨੇ, ਉਹਦੇ ਵਿੱਚ ਫਾਈਨੈਂਸ਼ੀਅਲ ਆਸਪੈਕਟਸ ਨੇ, ਉਹਦੇ ਵਿੱਚ ਰਿਲੀਜੀਅਸ ਆਸਪੈਕਟ ਨੇ, ਉਹਦੇ ਵਿੱਚ ਸਾਰੇ ਨੇ। ਸੋ ਮੁਹੱਬਤ ਏਡਾ ਵੱਡਾ ਦਰਜਾ ਰੱਖਦਾ ਸਾਡੀ ਜ਼ਿੰਦਗੀ ਦੇ ਵਿੱਚ। ਔਰ ਜਿਹੜੀ ਉਹਦੀ ਅਹਿਸਾਸੀਅਤ ਦੀ ਤੁਸੀਂ ਗੱਲ ਕਰਦੇ ਹੋ ਕਿ ਕਦੋਂ ਹੁੰਦਾ, ਮੇਰੇ ਖਿਆਲ 'ਚ ਇਹਦਾ ਸਭ ਤੋਂ ਵੱਡਾ ਅਹਿਸਾਸ ਤੁਹਾਨੂੰ ਅਡੋਲਸੈਂਸ ਜਦੋਂ ਫਸਟ ਪਹਿਲੀ ਜ਼ਿੰਦਗੀ ਦੀ ਮੁਹੱਬਤ ਹੁੰਦੀ ਹੈ, ਉਦੋਂ ਪਰ ਤੁਹਾਨੂੰ ਪਤਾ ਨਹੀਂ ਹੁੰਦਾ ਕਿ ਇਹ ਕੀ ਹੋ ਰਿਹਾ। ਇਹਦੀ ਖੂਬੀ ਔਰ ਖੂਬਸੂਰਤੀ ਇਹ ਆ ਕਿ ਜਦੋਂ ਤੁਹਾਨੂੰ ਮੁਹੱਬਤ ਹੋਣੀ ਤੁਹਾਨੂੰ ਪਤਾ ਨਹੀਂ ਲੱਗਦਾ, ਫਿਰ ਉਹ ਤੱਕ ਤੁਸੀਂ ਉਹ ਡਾਇਲੋਗ ਦੇਖਣਾ, ਕਹਿੰਦੇ ਉਹ ਉਹਨੂੰ ਪਤਾ ਨਹੀਂ ਕਿ ਇਹ ਪਿਆਰ ਆ, ਉਹਨੂੰ ਕਹਿੰਦਾ ਮੈਨੂੰ ਲੱਗਦਾ ਕਿ ਮੈਨੂੰ ਤੇਰੇ ਨਾਲ ਪਿਆਰ ਹੋ ਗਿਆ। ਸੋ ਯਾਰ ਇਹ ਮੇਰੇ ਖਿਆਲ 'ਚ ਮੁਹੱਬਤ ਨੂੰ ਬਟਾਲਵੀ ਸਾਹਿਬ ਦੀ ਇੱਕ ਬਹੁਤ ਵੱਡੀ ਕਵਿਤਾ ਆ, ਹੈ ਨਾ, ਕਿ ਮੁਹੱਬਤ ਇਸ ਅਹਿਸਾਸ ਦਾ ਨਾਮ ਹੈ, ਮੁਹੱਬਤ ਇਸ ਅਹਿਸਾਸ ਦਾ ਨਾਮ ਹੈ। ਸੋ ਮੇਰੇ ਹਿਸਾਬ ਦੇ ਨਾਲ ਮੁਹੱਬਤ ਇਹ ਆ ਕਿ ਫਿਦਾ ਸਭ ਹੁੰਦੇ ਤੂੰ ਨਿਸਾਰ ਹੋ ਜਾ, ਉਹਨੂੰ ਪਤਾ ਲੱਗੇ ਤਾਂ ਗੁਮਾਨ ਹੋਵੇ, ਦਿਲਾ ਹਾਰ 'ਤੇ ਸਹੀ ਆਪਾ ਵਾਰ 'ਤੇ ਸਹੀ, ਇੱਥੇ ਹਾਰਿਆਂ ਦੀ ਉੱਚੀ ਸ਼ਾਨ ਹੋਵੇ, ਐਸੀ ਆਸ਼ਕੀ ਕਰੀ ਸਰਤਾਜ ਸ਼ਹਿਰਾ ਕੋਈ ਹੈਰਾਨ ਹੋਵੇ ਅਤੇ ਕੁਰਬਾਨ ਹੋਵੇ। ਜੇਕਰ ਮੁਹੱਬਤ ਨੂੰ ਇੱਕ ਲਫਜ਼ ਦੇ ਵਿੱਚ ਤੁਸੀਂ ਬਿਆਨ ਕਰਨਾ ਹੋਵੇ ਤਾਂ ਮੇਰੇ ਖਿਆਲ ਸਰੈਂਡਰ ਐਂਡ ਸੈਕਰੀਫਾਈਸ, ਤੁਹਾਨੂੰ ਮਹਿਬੂਬ ਦੇ ਲਈ ਤੁਹਾਨੂੰ ਲੱਗਦਾ ਕਿ ਮੈਂ ਉਹੀ ਸਾਰਾ ਕੁਛ ਹੈ, ਮੈਂ ਫਨਾ ਹਾਂ। ਜਦੋਂ ਇੱਕਮਿਕ ਜਦੋਂ ਹੁੰਦੇ ਆ ਨਾ ਤੁਸੀਂ, ਇੱਕਮਿਕ ਉਦੋਂ ਹੀ ਹੁੰਦੇ ਆ ਬੇਸਿਕਲੀ ਜਦੋਂ ਤੁਸੀਂ ਇਹਦੇ ਵਿੱਚ ਡਿਜ਼ੋਲਵ ਹੋ ਜਾਂਦੇ ਆ, ਇੱਕ ਹੋ ਜਾਂਦੇ ਆ। ਸੋ ਤੁਹਾਡਾ ਆਪਣੀ ਹਸਤੀ ਨਹੀਂ ਰਹਿੰਦੀ, ਔਰ ਉਹਨੂੰ ਵੀ ਇਸ ਤਰ੍ਹਾਂ ਲੱਗਦਾ ਕਿ ਉਹਦੀ ਹਸਤੀ ਨਹੀਂ ਰਹੀ। ਇਹੀ ਬਿਊਟੀਫਿਕੇਸ਼ਨ ਆਫ ਲਵ ਹੈ। ਅਤੇ ਸਰ ਬਹੁਤ ਵਧੀਆ ਤੁਸੀਂ ਗੱਲ ਦੱਸੀ ਆ, ਜੇ ਰੀਅਲ ਲਾਈਫ ਦੇ ਵਿੱਚ ਹੋਵੇ, ਮੈਂ ਕਹਿੰਦਾ ਵੀ ਇਹਦੇ ਨਾਲ ਦੀ ਚੀਜ਼ ਨਹੀਂ ਹੈਗੀ, ਬਟ ਕੀ ਇਹ ਐਗਜ਼ਿਸਟ ਕਰਦੀਆਂ ਚੀਜ਼ਾਂ ਰੀਅਲ ਲਾਈਫ ਦੇ ਵਿੱਚ? ਕਰਦੀਆਂ, ਬਟ ਬਹੁਤ ਸ਼ੋਰਟ ਟਾਈਮ ਪੀਰੀਅਡ ਲਈ ਕਰਦੀਆਂ ਨੇ। ਰੀਸੈਂਟਲੀ ਦੀ ਜ਼ਮਾਨੇ ਸੀ ਜਦੋਂ ਤੁਹਾਡੀ ਜ਼ਿੰਦਗੀ ਦੇ ਵਿੱਚ ਇੰਨੀ ਮਸਰੂਫੀਅਤ ਨਹੀਂ ਸੀਗੀਆਂ, ਜਦੋਂ ਸੋਸ਼ਲ ਮੀਡੀਆ ਨਹੀਂ ਸੀ, ਟੈਲੀਵਿਜ਼ਨ ਨਹੀਂ ਸੀ ਤੁਹਾਡੇ ਕੋਲ, ਮੇਰੇ ਖਿਆਲ ਤੁਹਾਡੇ ਜ਼ਿਹਨ ਨੂੰ ਕੁਛ ਹੋਰ ਕਰਨ ਦੇ ਨਹੀਂ ਸੀ, ਤੁਸੀਂ ਸਿਰਫ ਇੱਕ ਸ਼ਖਸ ਦੇ ਬਾਰੇ ਤਮਾਮ ਜ਼ਿੰਦਗੀ ਸੋਚਦੇ ਸੀ, ਉਹ ਬਹੁਤ ਫੋਕਸਡ ਹੁੰਦਾ ਸੀ ਪਿਆਰ। ਹੁਣ ਇਹਨਾਂ ਚੀਜ਼ਾਂ ਦੇ ਆਬਵੀਅਸਲੀ ਫਾਇਦੇ ਬਹੁਤ ਨੇ, ਜਿਹੜੀਆਂ ਵੀ ਚੀਜ਼ਾਂ ਸਾਡੇ ਕੋਲ ਇਸ 21st ਆਫ ਸੈਂਚਰੀ 'ਚ ਆਈਆਂ ਨੇ, ਉਹਦੇ ਨਾਲ ਤੁਹਾਡੀ ਜ਼ਿੰਦਗੀ ਕਿੰਨੀ ਆਸਾਨ ਹੋ ਗਈ ਹੈ। ਬਟ ਉਹਦੀ ਇੱਕੋ ਇੱਕ ਜਿਹੜੀ ਨੁਕਸਾਨ ਹੋਇਆ ਸਾਡੀ ਹਿਊਮਨ ਰੇਸ ਨੂੰ, ਉਹ ਇਹੀ ਹੋਇਆ ਕਿ ਰਿਲੇਸ਼ਨਸ਼ਿਪ 'ਚ ਬਹੁਤ ਜ਼ਿਆਦਾ ਡਿਸਟੋਰਸ਼ਨ ਆ ਗਈ। ਤੁਸੀਂ ਇੱਕੋ ਇੱਕ ਨੁਕਸਾਨ ਹੈ, ਇਸ ਤੋਂ ਇਲਾਵਾ ਸਾਰੇ ਫਾਇਦੇ ਨੇ। ਔਰ ਮੈਂ ਇਸੇ ਹੀ ਐਲੀਮੈਂਟ ਨੂੰ ਫੜ ਕੇ ਅਸੀਂ ਫਿਲਮ ਬਣਾਈ ਹੈ ਕਿ ਅਸੀਂ ਇੰਨੇ ਪ੍ਰੋਗਰੈਸਿਵ ਵਰਲਡ ਦੇ ਵਿੱਚ ਹਾਂ ਜਿੱਥੇ ਹੋ ਸਕਦਾ, ਅੱਜ ਤਾਂ ਚਲੋ 16 ਆਵਰਸ ਡਾਇਰੈਕਟ ਫਲਾਈਟ ਹੁੰਦੀ ਆ ਇੱਥੋਂ ਦਿੱਲੀ ਤੋਂ ਸੈਨ ਫਰਾਂਸਿਸਕੋ, ਕਦੀ ਜ਼ਮਾਨਾ ਹੋਏਗਾ ਕਿ ਉਹ ਹੌਲੀ ਹੌਲੀ ਘੱਟ ਕੇ 8-6 ਆ ਜਾਏਗੀ, ਕੱਢ ਰਹੇ ਨੇ ਫਲਾਈਟ। ਸੋ ਅਸੀਂ ਇੰਨੇ ਪ੍ਰੋਗਰੈਸਿਵ ਜ਼ਮਾਨੇ 'ਚ ਹਾਂ, ਬਟ ਡਿਸਪਾਈਟ ਆਲ ਦੀਸ ਥਿੰਗਸ ਸਾਨੂੰ ਫਿਰ ਵੀ ਲੱਗਦਾ ਕਿ ਕੋਈ ਕਮੀਆਂ ਨੇ ਜ਼ਿੰਦਗੀ 'ਚ, ਬੰਦੇ ਸੈਟਿਸਫਾਈਡ ਨਹੀਂ ਹੈਗੇ, ਅੱਜ ਵੀ ਲੱਗੀ ਹੋਈ ਆ। ਹਰ ਇੱਕ ਬੰਦਾ ਇੱਕ ਥਾਂ 'ਤੇ ਟਿਕ ਕੇ ਬੈਠ ਕੇ ਉਹਨੂੰ ਲੱਗਦਾ ਕਿ ਨਹੀਂ ਨਹੀਂ ਕੁਛ ਹੋ ਗਿਆ, ਚਲੀਏ ਦੱਸਣ, ਕਦੀ ਬੋਰਡਮ ਬਹੁਤ ਜ਼ਿਆਦਾ ਹੋ ਜਾਂਦਾ। ਇਹ ਚੀਜ਼ ਜਿਹੜੀ ਆ, ਇਹ ਤੁਹਾਡੀ ਜਿਹੜੀ ਬੇਸਿਕਲੀ ਰਿਲੇਸ਼ਨਸ਼ਿਪ ਦੇ ਵਿੱਚ ਸਟਲਨੈਸ ਜਾਂ ਕਾਮਨੈਸ ਸੀਗੀ, ਉਹ ਖਰਾਬ ਹੋਣ ਦੇ ਕਰਕੇ ਆ। ਤੁਹਾਨੂੰ ਜਿਹੜੇ ਅਹਿਸਾਸ ਕਦੀ ਹੀਰ ਨੂੰ ਰਾਂਝੇ ਨਾਲ, ਜਾਂ ਇਸ਼ਕੇ ਹਕੀਕੀ ਤੋਂ ਇਸ਼ਕੇ ਮਿਜ਼ਾਜੀ ਦੀ ਗੱਲ ਕਰੋ, ਜਾਂ ਜਿੱਦਾਂ ਤੁਸੀਂ ਗੁਰਸਿੱਖ ਬੰਦੇ ਹੋ, ਤੁਹਾਨੂੰ ਤਾਂ ਪਤਾ ਹੋਵੇਗਾ ਕਿ ਇੱਕ ਘੜੀ ਨਾ ਮਿਲਤੇ ਤਾਂ ਕਲਯੁੱਗ ਹੋਤਾ, ਹੁਣ ਕਦ ਮਿਲੀਏ, ਪ੍ਰਿਆ ਤੁਧ ਭਗਵੰਤਾ, ਮੋਹਿ ਰਹਿਣ ਨਾ ਬਿਹਾਵੇ, ਨੀਂਦ ਨਾ ਆਵੇ, ਬਿਨ ਦੇਖੇ ਗੁਰ ਦਰਬਾਰੇ ਜੀਉ। ਉਹ ਜਿਹੜੀ ਆਸ਼ਕੀ ਆ, ਮੈਨੂੰ ਲੱਗਦਾ ਕਿ ਉਹ ਮਨਫੀ ਆ ਇਸ ਜ਼ਮਾਨੇ ਦੇ ਵਿੱਚ। ਔਰ ਇਹ ਜਿਹੜੀ ਫਿਲਮ ਹੈ, ਇਹ ਉਹਨਾਂ ਰਿਲੇਸ਼ਨਸ਼ਿਪ ਨੂੰ ਇੱਕ ਪਰਟੀਕੁਲਰ ਕੈਰੈਕਟਰ ਦੇ ਕੇ, ਮੇਲ ਫੀਮੇਲ ਦਾ, ਇਹ ਕੈਰੈਕਟਰ ਕੋਈ ਵੀ ਹੋ ਸਕਦਾ ਸੀ। ਤੁਸੀਂ ਇਸੇ ਸਕਰੀਨ ਪਲੇ ਨੂੰ ਮਾਂ ਪੁੱਤ 'ਤੇ ਵੀ ਖੇਡ ਸਕਦੇ ਹੋ, ਪਿਓ ਧੀ 'ਤੇ ਵੀ ਖੇਡ ਸਕਦੇ ਹੋ, ਦੋਸਤ ਦੋਸਤ 'ਤੇ ਵੀ ਖੇਡ ਸਕਦੇ ਹੋ, ਕਿਤੇ ਵੀ ਖੇਡ ਸਕਦੇ ਹੋ। ਇੰਨਾ ਵਾਸਟ ਔਰ ਐਡਾ ਬਿਊਟੀਫੁਲ ਸਕਰੀਨ ਪਲੇ ਆ ਬੇਸਿਕਲੀ। ਪਰ ਅਸੀਂ ਓਬਵੀਅਸਲੀ, ਕਿਉਂਕਿ ਸਾਡੀ ਫਿਲਮ ਇੰਡਸਟਰੀ ਮੇਜਰਲੀ ਮੇਲ ਫੀਮੇਲ ਦੇ ਹੀ ਕੈਰੈਕਟਰ ਦੇ ਉੱਤੇ ਵਰਕ ਕਰਦੀ ਹੈ, ਇਸ ਕਰਕੇ
ਅਸੀਂ ਇਸ ਕੈਰੈਕਟਰ ਚੂਜ਼ ਕਰ ਲਏ, ਉਹਦੇ ਨਾਲ ਕੀ ਹੋਇਆ ਕਿ ਤੁਸੀਂ ਉਹਦਾ ਇੱਕ ਬਹੁਤ ਵੱਡਾ 360 ਟਰਨ ਵੱਜਦਾ ਆਫਟਰ ਦਾ ਇੰਟਰਵਲ, ਜਿਹੜਾ ਅਸੀਂ ਹੁਣ ਨਹੀਂ ਦੱਸ ਸਕਦੇ ਓਬਵੀਅਸਲੀ, ਟ੍ਰੇਲਰ ਤੁਸੀਂ ਦੇਖ ਲਓਗੇ, ਫਿਲਮ ਦੇਖ ਲਓਗੇ ਤੁਸੀਂ, ਜ਼ਾਹਰ ਜੀ ਗੱਲ ਆਪ ਗੱਲ ਕਰ ਸਕਦੇ ਹੋ ਉਸ ਚੀਜ਼ ਦੀ, ਉਹ ਰਿਵੀਲ ਨਹੀਂ ਕੀਤਾ ਜਾ ਸਕਦਾ, ਇਸੇ ਕਰਕੇ ਉਹ ਲੋਕ ਫਿਲਮ ਦੇਖਣ ਆਉਣਗੇ। ਬਟ ਆਈ ਥਿੰਕ ਉਹ ਇੰਡੀਅਨ ਸਿਨੇਮਾ ਦੀ ਹਿਸਟਰੀ ਦੇ ਵਿੱਚ ਅੱਜ ਤੱਕ ਮੇਰੇ ਖਿਆਲ ਜਿੰਨੀ ਕੁ ਮੈਨੂੰ ਨੌਲੇਜ ਆ, ਪਤਾ ਨਹੀਂ ਹੋ ਵੀ ਸਕਦਾ ਨਹੀਂ ਹੋਇਆ, ਔਰ ਇਹ ਐਕਸਪੈਰੀਮੈਂਟਲ ਸਿਨੇਮਾ ਹੁੰਦਾ ਜ਼ਿਆਦਾਤਰ, ਇਹੋ ਜਿਹਾ ਸਿਨੇਮਾ ਪੈਰਲਲ ਸਿਨੇਮਾ ਮੰਨਿਆ ਜਾਂਦਾ ਹਾਲੀਵੁੱਡ ਦੇ ਵਿੱਚ, ਬਟ ਉੱਥੇ ਪੈਰਲਲ ਸਿਨੇਮਾ ਵੀ ਅਕੋਰਡਿੰਗਲੀ ਓਨਾ ਹੀ ਕੰਮ ਕਰਦਾ ਜਿੰਨਾ ਐਵਾਟਾਰ ਜਾਂ ਐਵੈਂਜਰਸ ਕੰਮ ਕਰਦੇ ਆ, ਉਹਦੀ ਵੀ ਬਹੁਤ ਵੱਡੀ ਆਡੀਅੰਸ ਹੈ। ਮੈਂ ਚਾਹੁੰਦਾ ਸੀ ਕਿਉਂਕਿ ਮੇਰੀ ਜਿਹੜੀ ਸਟਾਰਟਿੰਗ ਹੈ ਸਿਨੇਮਾ ਦੀ, ਇੰਟਰਨੈਸ਼ਨਲ ਸਿਨੇਮਾ ਤੋਂ, ਦ ਬਲੈਕ ਪ੍ਰਿੰਸ ਹਾਲੀਵੁੱਡ ਦੀ ਫਿਲਮ ਸੀ, ਇੰਗਲਿਸ਼ 'ਚ ਹੋਈ ਸੀ, ਇਸ ਕਰਕੇ ਮੇਰਾ ਲਗਾਵ ਕਾਫੀ ਸੀਗਾ ਉੱਧਰ। ਮੈਂ ਉਹ ਸਿਨੇਮਾ ਦੇਖਿਆ ਬਹੁਤ, ਮੈਂ ਉਹਨਾਂ ਲੋਕਾਂ ਨੂੰ ਕੰਮ ਕਰਦਿਆਂ ਦੇਖਿਆ, ਉਹਨਾਂ ਦੀ ਬਾਰੀਕੀ ਦੇਖੀ, ਉਹਨਾਂ ਦੀ ਪਾਕੀਜ਼ਗੀ ਦੇਖੀ, ਆਪਣੀ ਮੁਹੱਬਤ ਦੇਖੀ ਆਪਣੇ ਕੰਮ ਦੇ ਨਾਲ, ਕਿ ਕਿੰਨੀ ਡੈਡੀਕੇਸ਼ਨ ਆ। ਸੋ ਉਹ ਸਾਰੀਆਂ ਚੀਜ਼ਾਂ ਮੈਂ ਕੋਸ਼ਿਸ਼ ਕੀਤੀ ਇੱਥੇ ਲਿਆ ਕੇ ਆਪਣੇ ਮੁਲਕ, ਆਪਣੇ ਸੂਬੇ ਦੇ ਵਿੱਚ, ਇੰਡਸਟਰੀ ਦੇ ਵਿੱਚ ਉਹਨਾਂ ਨੂੰ ਲਾਗੂ ਕਰਕੇ ਕਿਸੇ ਨਾ ਕਿਸੇ ਤਰੀਕੇ ਕਰੀਏ। ਸੋ ਇੱਕੋ ਮਿੱਕੀ ਉਹਦੀ ਇੱਕ ਮਿਸਾਲ ਹੈ। ਆਈ ਥਿੰਕ ਤਾਂ ਹੀ 3 ਸਾਲ ਲੱਗੇ ਸਰਤਾਜ ਜੀ ਨੂੰ। ਹਾਂਜੀ ਹਾਂਜੀ, ਤਾਂ ਹੀ ਲੱਗੇ ਐਕਚੁਲੀ। ਹਾਂ ਅਤੇ ਮੈਮ, ਜਿੱਦਾਂ ਸਾਨੂੰ ਤਾਂ ਨਾ ਸਵੇਰ ਦਾ ਚਾਹ ਚੜਿਆ ਸੀਗਾ ਵੀ ਸਰਤਾਜ ਭਾਈ ਨੂੰ ਮਿਲਣ ਜਾਣਾ ਨਾ, ਤੁਸੀਂ ਇਹਨਾਂ ਦੇ ਨਾਲ ਇੱਕ ਮੂਵੀ ਕਰ ਦਿੱਤੀ ਪੂਰੀ, ਬਹੁਤ ਕੁਛ ਸਿੱਖਿਆ ਵੀ ਹੋਊਗਾ ਨੋ ਡਾਊਟ, ਹੈ ਨਾ, ਸਾਰਾ ਉਹਨਾਂ ਦੀ ਹਰ ਇੱਕ ਗੱਲ ਸਿਖਾਉਂਦੀ ਆ। ਕੋਈ ਚੇਂਜ ਆਇਆ ਹੋਵੇ ਤੁਹਾਡੀ ਲਾਈਫ 'ਚ ਸਾਰਾ ਉਹਨਾਂ ਦੇ ਨਾਲ ਟਾਈਮ ਸਪੈਂਡ ਕਰਨ ਤੋਂ ਬਾਅਦ? ਹਾਂਜੀ, ਮੈਨੂੰ ਲੱਗ ਰਿਹਾ ਕਿ ਮੈਂ ਵੀ ਥੋੜ੍ਹਾ ਇੰਨੇ ਲਰਨਡ ਹੈ ਅਤੇ ਇੰਨੀ ਚੰਗੀ ਗੱਲਾਂ ਕਰਦੇ ਨੇ, ਅਤੇ ਸਾਰੇ ਇੰਟਰਵਿਊਜ਼ ਵਿੱਚ ਵੀ ਇੰਨੀ ਬਿਊਟੀਫੁਲ ਗੱਲਾਂ ਕਰਦੇ ਨੇ। ਮੈਂ ਕਾਫੀ ਵਾਰੀ ਮੈਂ ਇਹਨਾਂ ਨੂੰ ਦੱਸ ਰਹੀ ਸੀ, ਮੈਂ ਭੁੱਲ ਹੀ ਜਾਂਦੀ ਹਾਂ ਕਿ ਇੰਟਰਵਿਊ ਚੱਲ ਰਿਹਾ, ਮੈਂ ਸੁਣਨ ਲੱਗ ਜਾਂਦੀ ਹਾਂ ਅਤੇ ਵੈਸੇ ਮੋਡੈਸਟ ਹੈ। ਨਹੀਂ ਨਹੀਂ, ਮੈਂ ਕਾਫੀ ਕੁਝ ਸਿੱਖਿਆ ਅਤੇ ਮੈਨੂੰ ਲੱਗਦਾ ਮੈਂ ਵੀ ਮੈਂ ਹੋਰ ਕੁਝ ਸਿੱਖਣਾ ਚਾਹੀਦਾ, ਮੈਨੂੰ ਮਿਊਜ਼ਿਕ ਵੀ ਥੋੜ੍ਹਾ ਹੋਰ ਸੁਣਨਾ ਚਾਹੀਦਾ, ਮੈਨੂੰ ਥੋੜ੍ਹੇ ਬਹੁਤ ਸ਼ੇਰ ਵੀ ਸਿੱਖਣੇ ਚਾਹੀਦੇ ਮੈਨੂੰ। ਇਹਨਾਂ ਨੇ ਮੈਨੂੰ ਕੋਸ਼ਿਸ਼ ਵੀ ਕੀਤੀ ਥੋੜ੍ਹੇ ਬਹੁਤ ਸ਼ੇਰ ਸਿਖਾਉਣ ਦੀ। ਜਿਹੜਾ ਸਿਖਾਇਆ ਉਹ ਤਾਂ ਸੁਣਾਓ। ਤੁਝੇ ਐ ਦਿਲ ਖੁਸ਼ੀ ਕਿਸ ਬਾਤ ਕੀ ਹੈ, ਮੁਹੱਬਤ ਇਬਤਦਾ ਆਫਾਤ ਕੀ ਹੈ, ਪਰੀ ਚਿਹਰਾ ਨਹੀਂ ਹੋਤਾ ਕਿਸੀ ਕਾ, ਯੇ ਖੁਸ਼ ਯੇ ਖੁਸ਼ ਫਹਿਮੀ ਤੇਰੇ ਜਜ਼ਬਾਤ ਕੀ ਹੈ। ਉਹਨਾਂ ਨੂੰ ਤੁਸੀਂ ਇੰਪਲੀਮੈਂਟੇਸ਼ਨ ਜੇ ਆਪਾਂ ਕਹੀਏ ਫੀਲ ਦੇ ਨਾਲ ਪੂਰਾ ਇਹਨਾਂ ਨੇ ਬੋਲਿਆ। ਹਾਂਜੀ ਹਾਂਜੀ ਹਾਂਜੀ, ਨਹੀਂ ਨਹੀਂ ਉਹ ਤਾਂ ਦੇਖੋ ਅਦਿਤੀ ਬਹੁਤ ਮੋਡੈਸਟ ਆ ਆਪਣੀਆਂ ਗੱਲਾਂ 'ਚ, ਉਹਨਾਂ ਨੇ ਕਹਿੰਦੇ ਨਹੀਂ ਹੁੰਦੇ ਇੱਕ ਸਲੀਕਾ ਹੁੰਦਾ, ਇੱਕ ਤਹਿਜ਼ੀਬ ਹੁੰਦੀ ਆ ਉਹਨਾਂ 'ਚ, ਇਸ ਕਰਕੇ ਉਹ ਕੋ ਐਕਟਰ ਨੂੰ ਬਹੁਤ ਕੰਫਰਟੇਬਲ ਰੱਖਦੇ ਆ। ਬਟ ਬਹੁਤ ਪ੍ਰਫਾਊਂਡ ਐਕਟਰ ਆ, ਬਹੁਤ ਮੇਰੇ ਨਾਲੋਂ ਜ਼ਿਆਦਾ ਫਿਲਮਸ ਔਰ ਟੈਲੀਵਿਜ਼ਨ ਕੀਤਾ ਇਹਨਾਂ ਨੇ, ਮੇਰੀ ਤਾਂ ਸੈਕਿੰਡ ਫਿਲਮ ਹੈ, ਪਹਿਲੀ ਪੰਜਾਬੀ ਫਿਲਮ, ਇਹਨਾਂ ਨੇ 6 ਪਹਿਲਾਂ ਕਰ ਚੁੱਕਿਆ। ਸੋ ਇਹਨਾਂ ਨੂੰ ਮੈਂ ਸੀਨੀਅਰ ਐਕਟਰ ਵੀ ਦੇਖਦਾ, ਐਜ਼ ਇਹਨਾਂ ਤੋਂ ਅਸੀਂ ਸਿੱਖਦੇ ਵੀ ਬਹੁਤ ਕੁਛ ਹਾਂ, ਕਿਉਂਕਿ ਇੰਡੀਅਨ ਫਿਲਮ ਇੰਡਸਟਰੀ ਦਾ ਇੱਕ ਆਪਣਾ ਮੈਥਡ ਹੁੰਦਾ ਐਕਟ ਦਾ ਜਾਂ ਰੋਲ ਸਮਝਣ ਦਾ ਜਾਂ ਕੈਰੇਕਟਰਾਈਜੇਸ਼ਨ ਦਾ। ਸੋ ਸ਼ੀ ਇਜ਼ ਰੀਅਲੀ ਬ੍ਰਿਲੀਅੰਟ। ਇੱਕ ਛੋਟਾ ਜਿਹਾ ਰੁੱਸਾ ਵੀ ਆ ਸਾਨੂੰ ਤੁਹਾਡੇ ਨਾਲ, ਪਹਿਲਾਂ ਇਹਦਾ ਟਾਈਟਲ ਨਾਮ ਸੁਣਿਆ ਸੀਗਾ, ਆਈ ਥਿੰਕ ਅਨਪੜੱਖੀਆਂ, ਮਤਲਬ ਮਾਇੰਡ ਕਹਿੰਦਾ ਸੀ ਵੀ ਪਤਾ ਨਹੀਂ ਕੀ ਹੋਣ ਵਾਲਾ ਨੇ, ਨੋ ਡਾਊਟ ਇੱਕੋ ਮਿੱਕੇ ਵੀ ਸਰ ਬਹੁਤ ਅੱਛਾ ਟਾਈਟਲ, ਬਟ ਜੇ ਮੈਂ ਉਹਦੇ ਨਾਲ ਨਹੀਂ ਕੰਪੈਰੀਜ਼ਨ ਕਰਾਂ ਤਾਂ ਉਹ ਮਾਇੰਡ ਕਰਦਾ ਯਾਰ ਅਨਪੜੱਖੀਆਂ ਪਤਾ ਨਹੀਂ ਕੀ ਆ ਨਾ ਜੀ, ਉਹ ਤੁਸੀਂ ਚੇਂਜ ਕਿਉਂ ਕਰ ਦਿੱਤਾ? ਨਹੀਂ, ਵਰਕਿੰਗ ਟਾਈਟਲ ਜਨਰਲੀ ਇੱਦਾਂ ਹੀ ਹੁੰਦੇ, ਵਰਕਿੰਗ ਟਾਈਟਲ ਰੱਖਿਆ ਜਾਂਦਾ, ਔਰ ਬਾਅਦ 'ਚ ਜਦੋਂ ਫਿਲਮ ਬਣਦੀ ਹੈ ਸਾਰਿਆਂ ਦਾ ਡਿਸੀਜ਼ਨ ਸੀਗਾ ਕਿ ਯਾਰ ਜਦੋਂ ਫਿਲਮ ਬਣ ਕੇ ਆ ਜਾਏਗੀ ਨਾ ਫਿਰ ਤੁਹਾਨੂੰ ਐਕਚੁਅਲ ਪਤਾ ਲੱਗੇਗਾ ਕਿ ਇਹਨੂੰ ਕੀ ਨਾਮ ਦਿੱਤਾ ਜਾ ਸਕਦਾ। ਦ ਬਲੈਕ ਪ੍ਰਿੰਸ ਫਿਲਮ ਦੇ 5 ਟਾਈਟਲ ਮਤਲਬ ਸੀਗੇ, ਬਟ ਦ ਬਲੈਕ ਪ੍ਰਿੰਸ ਇਸ ਕਰਕੇ ਮੋਸਟ ਅਪਰੋਪਰੀਏਟ ਲੱਗਦਾ ਕਿ ਇੱਕ ਤਾਂ ਉਹ ਸਾਊਂਡ ਗੁੱਡ ਬਹੁਤ ਕਰਦਾ, ਇੱਕ ਉਹ ਬਹੁਤ ਇੰਟਰਨੈਸ਼ਨਲ ਆ, ਹਰ ਇੱਕ ਬੰਦੇ ਨੂੰ ਇੱਦਾਂ ਲੱਗਦਾ ਕਿ ਇਮੀਡੀਏਟ ਅੱਗੇ ਦ ਬਲੈਕ ਪ੍ਰਿੰਸ ਦੈਟਸ ਇਟ, ਉਹ ਨਾ ਇੱਕ ਡਿਪਿਕਟ ਕਰਦਾ ਕਿਸੇ ਦੀ ਸਾਈਕੋਲੋਜੀ ਨੂੰ, ਕਿਸੇ ਦੀ ਬਾਇਓਗ੍ਰਾਫੀ ਨੂੰ ਐਂਡ ਆਲ ਦੈਟ। ਇਸ ਫਿਲਮ ਦੇ ਵਿੱਚ ਇੱਕੋ ਮਿੱਕੇ ਰੱਖਣ ਦਾ ਸਭ ਤੋਂ ਵੱਡਾ ਰੀਜ਼ਨ ਇਹ ਸੀ ਕਿ ਜਦੋਂ ਫਿਲਮ ਤਕਰੀਬਨ ਸ਼ੂਟ ਹੋ ਗਈ ਹੈ ਅਤੇ ਸਾਨੂੰ ਲੱਗਿਆ ਕਿ ਯਾਰ ਦੋ ਕਰੈਕਟਰ ਹੈ ਜਿਨ੍ਹਾਂ ਦਾ ਇੱਕ ਜਿਹੜਾ ਮੈਂ ਤੁਹਾਨੂੰ ਦੱਸਿਆ ਕਿ ਇੱਕ ਟਰਨ ਵੱਜਦਾ ਅਤੇ ਉਹ ਇੱਕਮਿਕ ਹੋ ਜਾਂਦੇ ਆ, ਤਕਰੀਬਨ ਇਕੁਅਲ ਸਰਫੇਸ 'ਤੇ ਪਲੇ ਕਰਦੇ ਆ, ਅਤੇ ਇਹ ਜਿਹੜਾ ਅਫਸਾਨਾ ਹੈ ਇਹ ਤਾਂ ਪਹਿਲਾਂ ਲਿਖਿਆ ਹੋਇਆ ਸੀ, ਅਤੇ ਇਹ ਜਿਹੜਾ ਮੈਂ ਤੁਸੀਂ ਤਾਂ ਪੰਜਾਬੀ ਜ਼ੁਬਾਨ ਦੇ ਲੋਕ ਹੋ, ਮੈਗਜ਼ੀਨ ਦੇ ਲੋਕ ਹੋ, ਜਿਹੜਾ ਇੱਕੋ ਮਿੱਕੇ ਆ ਵਰਡ ਇਹ ਪਹਿਲਾਂ ਕਿਤੇ ਐਗਜ਼ਿਸਟ ਨਹੀਂ ਕਰਦਾ, ਤੁਸੀਂ ਕਦੀ ਸੁਣਿਆ ਸ਼ਾਇਦ ਨਾ ਹੋਵੇ, ਪਰ ਇਹ ਪੋਇਟੀਕਲੀ ਮੈਂ ਹੁਣ ਕੰਪੇਅਰ ਨਹੀਂ ਕਰ ਸਕਦਾ, ਮੈਂ ਸਿਰਫ ਤੁਹਾਨੂੰ ਐਗਜ਼ਾਮਪਲ ਦੇ ਤੌਰ 'ਤੇ ਦੱਸ ਰਿਹਾ। ਬਾਬਾ ਵਰਸ਼ਾ ਸਾਹਿਬ ਦੀ ਹੀਰ ਪੜੂੰਗੇ ਨਾ, ਅਤੇ ਉਹਨਾਂ ਨੇ ਇਹੋ ਜਿਹੇ ਲਫਜ਼ ਸ਼ਾਇਰੀ ਦੇ ਥਰੂ ਆ ਗਏ ਜਿਹੜੇ ਪਹਿਲਾਂ ਐਗਜ਼ਿਸਟ ਨਹੀਂ ਸੀ ਕਰਦੇ, ਅਤੇ ਉਹ ਹੌਲੀ ਹੌਲੀ ਸਾਡੇ ਕਲਚਰ ਦਾ ਹਿੱਸਾ, ਸਾਡੀ ਜ਼ੁਬਾਨ ਦਾ ਹਿੱਸਾ ਹੋ ਗਿਆ। ਸਾਨੂੰ ਲੱਗਦਾ ਕਿ ਅੱਛਾ ਇਹ ਲਫਜ਼ ਹੁਣ ਹੈਗਾ, ਬਟਾਲਵੀ ਸਾਹਿਬ ਦੀ ਜ਼ੁਬਾਨ ਦੇ ਵਿੱਚ ਬਹੁਤ ਸਾਰੇ ਇਹੋ ਜਿਹੇ ਲਫਜ਼ ਨੇ। ਇੱਕੋ ਮਿੱਕੇ ਵਰਡ ਜਦੋਂ ਆਇਆ ਕਿ ਹੋਏ ਮੈਂ ਅਤੇ ਸੱਜਣ ਇੱਕੋ ਮਿੱਕੇ, ਦੱਸੋ ਜੀ ਹੁਣ ਕੀ ਲਿਖੀਏ, ਇਹ ਇੱਦਾਂ ਲਿਖ ਹੋਇਆ ਸੀਗਾ। ਕਹਿਣ ਨੂੰ ਮੈਂ ਇਹਨੂੰ ਚੇਂਜ ਕਰਕੇ ਕਰ ਸਕਦਾ ਯਾਰ, ਉਹ ਲਫਜ਼ ਯੂਜ਼ ਕਰੋ ਜਿਹੜਾ ਲੋਕਾਂ ਨੂੰ ਪਤਾ, ਬਟ ਮੈਂ ਇੱਕ ਬੀਂਗ ਜੈਨੂਅਨ ਜਾਂ ਟਰੂ ਸ਼ਾਇਰ, ਮੈਂ ਸੋਚਦਾ ਹੁੰਦਾ ਕਿ ਜਿਹੜੀ ਚੀਜ਼ ਤੁਹਾਨੂੰ ਕਿਸੇ ਤਰੀਕੇ ਆਈ ਆ, ਕੁਦਰਤ ਨੇ ਜਾਂ ਯੂਨੀਵਰਸ ਨੇ ਕਿਸੇ ਨਾ ਕਿਸੇ ਤਰੀਕੇ ਉਹ ਤੁਹਾਡੇ ਨਾਲ
वेव लेंथ मैच करके तो कोई चीज़ भेजी है तो कोई ना कोई मतलब तो होना। हमजा गाना उस चीज़ की बहुत वो मिसाल है। मैं उन्होंने चेंज नहीं किया पर फिर मैं उन्होंने खोजा कि बनया कितों, क्योंकि तुम भी तो इस दुनिया पैदा हुए हो। जे थोड़े को लफ्ज़ आया तो वो कोई पिछले वजाहत हो तो सबकॉन्शियस या अनकॉन्शियस कितना कितना कोई चीज़ पही होएगी। दैन आई डी कोडेड इट, मतलब उन्होंने डी कोड करने की कोशिश की कि एक मिक तो इको जिके लफ्ज़ का एक कंबीनेशन आ इको मिके, जिद के तुम इक्वल भी हो जिद एक मिक भी हो। सो इस फिल्म के लिए दोनों करैक्टर्स के लिए मोस्ट एप्रोप्रिएट टाइटल है, दैट्स वाई वी चेंज्ड इट। तो मैंने लगता भी जो पहले अनपढ़ अखियाँ रखा होगा टाइटल, क्योंकि तुम हरेक गल चाहे वो चाह आ चाहे कॉफी वो तक कोई शेयर आ, जो अनपढ़ अखियाँ टाइटल चलता होगा अनपढ़ अखियाँ भी तो कुछ ना कुछ तो लिखा होगा। ऑनेस्टली मैं नहीं लिखा, वर्किंग टाइटल पंकज वर्मा जिन्होंने फिल्म लिखी थे स्क्रीन प्ले। सॉरी रुक रहा भी टाइटल तो जो तक आ गया होगा तो माइंड चल पाया होगा यार ये भी सॉन्ग लिखना या शेयर लिखना या ऑटोमैटिकली आ गया होना उदों तक नहीं। मैं तुम दसदा असी म्यूजिक की सिटिंग बहुत लेटली हुई इस फिल्म के, इस तरह कोई गाना नहीं है कि जिद लिपसिंग करके तुम दरख्तों पिछले घूम रहे हो नच रहे हो। फिल्म के मैथड नाल एक्चुअल जिहड़ा पैरल प्रोफाउंड सिनेमा हुंदा है जिहदे विच म्यूजिक उस तरह इस्तेमाल किया जाता जिवें थिएटर च किया जाता, इहनू इस दे विच म्यूजिक उस तरह इस्तेमाल होया बैकग्राउंड ते इमोशनस नू होर हाँ फिल्म नू अगे ले जाण लई, फिर वो इमोशनस नू होर इवोक पोजिशन ते लैके जाण लई, क्योंकि म्यूजिक एक इहो जिहा एलीमेंट है जिहड़ा ह्यूमन माइंड के उत्ते सब तो ज़्यादा जोरदार ते ब्यूटीफुली असर करता। शायरी ते म्यूजिक दोनों इहो जिहे एलीमेंट ने, इस करके तुसीं देखो म्यूजिक नू किसे भी तरीके यूज़ किया जा सकता। चंडी दी वार वारा नगाड़े ये सारिया चीज़ें इस चीज़ की गवाही ने कि जो तुसीं जंग च जाना हुंदा ते उदों भी तुहानूं तुरहरे नगाड़े वजा के तुहाडे ओह वॉरियरशिप की इमोशन नू होर इवोक ते पोजिशन ते लैके जांदे आ ताकि तुसीं लड़न मरन लई तैयार हो जाओ। इस तरह म्यूजिक दे एलीमेंट नू भी जिन्ने भी रस ने सारयां नू म्यूजिक दे नाल तुसीं पोर्ट्रे कर सकदे आ। सो इस करके म्यूजिक इस फिल्म दे विच मेरे परसनली जे तुसीं पुछो जे द ब्लैकनेस दे विच पंज इहो जिहे अफसाने सी जिहड़े मेरी जिंदगी दे बेशकीमती मेरे नज़दीक सी दिल दे, और इहदे विच इहो जिहे सत्त ने। सो यू कैन इमेजिन। ते इक क्वेश्चन मैं तुहाडे कोल इह पुछणा चाहुंदा, सरताज सर दी गायकी लाउंदे विच मुहब्बत बहुत हुंदी आ बट गाणियां च लिखणा जां गाणे जे परफॉर्म करना उह अलग चीज़ आ, सिनेमे दे विच परफॉर्म करना उह बहुत अलग चीज़ आ। जदों रोमांटिक सीन सीगे जां कुछ सीगे उदों किन्ने क कंफर्टेबल इह करदे सी जां नर्वस हुंदे सी, क्योंकि इक एज ए पंजाबी मुंडा मैनूं पता वी पंजाबी मुंडे जिन्ने मर्जी जोश वाले होण शायद जदों पहली वारी कुड़ी नूं मिलते हैं चाहे वो हाथ फड़ना या सीन करना उदो कितना कितने उन्होंने अंदर झिझक होंगी आ, यह सरताज सर के अंदर सी या नहीं सी तुसी दसो। मैंने लगता है असी जदों शूट शुरू की सी फॉर्चुनेटली असी कॉलेज पोर्शन तो स्टार्ट की सी कि पहली बारी मिले और डायरेक्टर ने काफ़ी इंटेलीजेंटली प्लान किया सी ते आपे थोड़ा थोड़ा कंफर्ट आ गया ते काफ़ी फ्रेंडली है ना काफ़ी कंफर्टेबल। मैंने लगता है बहुत ही ब्यूटीफुल वर्किंग एक्सपीरियंस रहा बिकॉज ये तो मैं एक दूसरे को कंफर्ट कर सकते सी बड़ा कंफर्टेबल सी काम करना इन्हों दे नाल ते धीरे धीरे कंफर्ट आ गया सब मैंने लगता है। तो तुसी की पूछा थी मैं यही पूछा सीगा भी इन्हां दे गाणे च तो मुहब्बत कुट कुट के भरी है जी, आपां जे पंजाबी च मैं गल करा भी जदों कोई भी पंजाबी मुंडा एग्जाम्पल लैने आ गया याद जी ठीक है दसो भी उदों जदों ये रोमांटिक सीन्स कर रहे सीगे उदों सारे हुणे झिझक सीगे या उदों भी कॉन्फिडेंस तो चलो इन्ना नहीं होगा अजे भी देखो ऐ हुण नहीं नहीं कर दिया नहीं नहीं गाने ऐ ते इन्हां दी मैनूं लगदा यूएसपी है जो इस तरह दी स्माइल करके ऐ ते फिल्म विच भी काफ़ी वर्क करदा है जे ये करदे ने ते ऐ ते वर्क कर गया। मैं एक इमोशन सी जो मैनूं लगदा सी कि ऐ सरताज किस तरीके नाल पोर्ट्रे करेंगे सी एंगर फिल्म विच जिहड़े साढ़े जदों असी मियाँ भी बीवी बन जाते ने साढ़े काफ़ी लड़ाई वाले सीनस हैं झगड़े वाले सीनस हैं तो वह मैं लगता सी कि यह किस तरीके पोर्ट्रे कर पाएंगे बिकॉज ए तो काफ़ी शांत स्वभाव के तो आवाज़ भी बड़ी ऊँची करके गल ही नहीं करते तो मैं कहा यह कि किस तरीके करेंगे बट फैंटेस्टिक इन्होंने बहुत ही आई थिंक सीनस बड़े ही खूबसूरत निकल के आए हैं साढ़े। हाँ जी जी दस जदों इनफैक्ट मैनू काफ़ी डाउट सी कि उस सीन्स ले रोमांटिक सीन्स ले मैंने कोई डाउट नहीं सी सर मैनू पता नहीं रोमांटिक सीन्स ले डाउट सी पता नहीं हुण तुसी क्लियर करो भी किहदे विच सीगे। देखो मेरे तो कोई बंदा कोई उम्मीद नहीं करता देखो उम्मीद बहुत करदे सी पर मैं एक सोचना चाहुंदा ना हुण देखो आपां गाणियां जी तां मुहब्बत दी गल बहुत करदे ना जी बट एज ए मैं गल करदा पंजाबी नेचर सारयां दी इमेज पंजाबी मुंडियां दी इह आ भी बहुत फ्रैंकली आ तकड़े आ पर जदों किते ना किते कुड़ी दी गल आउंदी शायद मैं देखदा उह नर्वस हो ही जांदे आ भाजी शायद बाकी तुसी बैटर दस सकदे हो अंदर दी गल हुण बाद होगी
ਹਾਂ ਨਹੀਂ ਇਹ ਜ਼ਾਹਿਰ ਜੀ ਗੱਲ ਹੈ, ਜਿੱਦਾਂ ਤੁਸੀਂ ਕਿਹਾ ਕਿ ਹਰ ਇੱਕ ਸਟੇਟ ਦੀ ਆਪਣੀ ਆਪਣੀ ਨੇਚਰ ਹੁੰਦੀ ਹੈ, ਜਿਵੇਂ ਜੈਪਨੀਜ਼ ਲੋਕਾਂ ਦੀ ਇੱਕ ਆਪਣੀ ਫਿਤਰਤ ਹੈ, ਹੈ ਨਾ, ਅਤੇ ਜੇ ਤੁਸੀਂ ਕੰਟਰੀ ਵਾਈਜ਼ ਦੇਖੋ ਅਤੇ ਅਸੀਂ ਇੱਕ ਨੌਰਦਰਨ ਪਾਰਟ ਆਫ ਇੰਡੀਆ, ਇਹ ਇੱਕ ਇੱਕ ਵੱਖਰੀ ਤਰ੍ਹਾਂ ਦਾ ਅਹਿਸਾਸ ਹੈ, ਸਾਡਾ ਸੂਬਾ ਇੱਕ ਵੱਖਰੀ ਅਹਿਮੀਅਤ ਰੱਖਦਾ ਇਹਦੇ ਵਿੱਚ, ਆਪਣੇ ਆਪਣੇ ਕਲਚਰਲ ਐਲੀਮੈਂਟ, ਜਿੱਦਾਂ ਤੁਸੀਂ ਕਿਹਾ ਕਿ ਅਸੀਂ ਜੁਝਾਰੂ ਬਹੁਤ ਹਾਂ ਪਰ ਮੁਹੱਬਤ ਦੇ ਸਿਲਸਿਲੇ ਦੇ ਵਿੱਚ ਸ਼ਰਮਾਕਲ ਹਾਂ, ਔਰ ਉਹ ਬੜੀ ਓਬਵੀਅਸ ਗੱਲ ਹੈ ਔਰ ਬਹੁਤ ਜਾਇਜ਼ ਸੱਚੀ ਗੱਲ ਹੈ। ਬਟ ਚੰਗਾ ਐਕਟਰ ਉਹੀ ਹੁੰਦਾ ਬੇਸਿਕਲੀ ਜਿਹੜਾ ਬੇਸ਼ੱਕ ਅੰਦਰੋਂ ਜੋ ਮਰਜ਼ੀ ਫੀਲ ਕਰਦਾ ਹੋਵੇ ਕੈਮਰੇ ਨੂੰ ਫੀਲ ਨਾ ਹੋਣ ਦੇਵੇ। ਸੋ ਦੈਟਸ ਵਟ ਆਈ ਡਿਡ ਓਨੈਸਟਲੀ, ਸ਼ਾਇਦ ਇਫ ਯੂ ਫੈਲਟ ਇਟ। ਅਤੇ ਜਾਂ ਪਤਾ ਹੁੰਦਾ ਕਿ ਤੁਹਾਡੇ ਕੈਮਰਾ ਲੱਗਾ ਹੋਇਆ, ਇੰਨੇ ਸਾਰੇ ਲੋਕ ਬੈਠੇ ਆ ਅਤੇ ਤੁਸੀਂ ਇੱਕ ਸੀਨ ਪੋਰਟਰੇ ਕਰਨਾ, ਬਟ ਇਹਦੇ ਵਿੱਚ ਤੁਹਾਡੀ ਕੈਰੈਕਟਰਾਈਜੇਸ਼ਨ ਜ਼ਿਆਦਾ ਵਰਕ ਕਰਦੀ ਹੈ। ਤੁਸੀਂ ਇਹ ਕਦੀ ਨਹੀਂ ਸੋਚਦੇ ਕਿ ਅੱਛਾ ਇਹ ਅਦਿਤੀ ਆ ਅਤੇ ਮੈਂ ਸਰਤਾਜ ਹਾਂ, ਤੁਸੀਂ ਇਹ ਸੋਚਦੇ ਕਿ ਅੱਛਾ ਇਹ ਡਿੰਪਲ ਆ, ਇਹ ਇੱਥੇ ਰਹਿੰਦੀ ਆ, ਇਹ ਯੂਨੀਵਰਸਿਟੀ ਪੜ੍ਹਦੀ ਆ, ਮੈਂ ਨਿਹਾਲ ਹਾਂ, ਮੈਂ ਸਕਲਪਚਰਿੰਗ ਕਰਦਾ ਸੀਗਾ, ਯਾਰ ਏਡੀ ਸੋਹਣੀ ਕੁੜੀ ਆ, ਕਮਾਲ ਹੋ ਗਈ ਆ, ਸਾਡੇ ਨੂੰ ਤਾਂ ਹੈ ਨਾ ਕੁੜੀਆਂ ਕੋਈ ਦੇਖਦੀਆਂ ਨਹੀਂ, ਇਹ ਮੈਨੂੰ ਲਵ ਯੂ ਕਹਿੰਦੀ ਆ ਅਤੇ ਕਮਾਲ ਹੋ ਗਈ ਆ, ਬੜੀ ਵਧੀਆ। ਸੋ ਉਹ ਕੈਰੈਕਟਰਾਈਜੇਸ਼ਨ ਤੁਹਾਨੂੰ ਆਪਣੇ ਅੰਦਰ ਫੀਲ ਕਰਨੀ ਪੈਂਦੀ ਆ। ਸੋ ਜਦੋਂ ਤੁਸੀਂ ਉਹ ਫੀਲ ਕਰ ਲੈਂਦੇ ਤੁਹਾਡੇ 'ਚੋਂ ਸਰਤਾਜ ਮਨਫੀ ਹੋ ਜਾਂਦਾ, ਔਰ 100% ਹੋਣਾ ਚਾਹੀਦਾ। ਇਹਦੀ ਮੈਂ ਤੁਹਾਨੂੰ ਇੱਕ ਉਦਾਹਰਨ ਦਿੰਦਾ, ਜਦੋਂ ਜ਼ਿੰਦਗੀ 'ਚ ਪਹਿਲੀ ਵਾਰੀ ਦ ਬਲੈਕ ਪ੍ਰਿੰਸ ਫਿਲਮ ਬਣ ਕੇ ਆਈ, ਮੇਰੇ ਸਾਰੇ ਦੋਸਤ ਬੈਠ ਗਏ ਆਲੇ ਦੁਆਲੇ, 6-7 ਜਣੇ ਯੂਨੀਵਰਸਿਟੀ ਵਾਲੇ ਸੀਗੇ ਸਾਰੇ, ਅਤੇ ਮੈਂ ਵੀ ਵਿੱਚ ਬੈਠਾ ਅਤੇ ਉੱਥੇ ਟੈਲੀਵਿਜ਼ਨ 'ਤੇ ਫਿਲਮ ਲਾਈ ਸੀ, ਸਾਰਿਆਂ ਨੇ ਫਿਲਮ ਇੱਦਾਂ ਦੇਖੀ ਗਿਆ ਦੇਖੀ, ਮੇਰੇ ਵੱਲੋਂ ਕਿਸੇ ਨੇ ਦੇਖਿਆ, ਫਿਲਮ ਛੋਟੀ ਸੀਗੀ, ਚਲੋ ਕਿੰਨੀ 117 ਮਿੰਟ ਦੀ, ਜਿੱਦੇ ਖਤਮ ਹੋਈ ਅਤੇ ਸਾਡਾ ਇੱਕ ਦੋਸਤ ਡੀ ਏ ਵੀ ਕਾਲਜ ਪੜ੍ਹਾਉਂਦਾ ਮਨਦੀਪ, ਉਹਦਾ ਨਾਮ ਹੈ, ਉਹ ਮੈਨੂੰ ਸ਼ਾਇਰ ਕਹਿੰਦਾ, ਮੈਂ ਉਹਨੂੰ ਵਿਦਵਾਨ ਕਹਿੰਦਾ, ਜਿਵੇਂ ਨਾ ਇੱਕ ਨਾਮ ਹੁੰਦੇ ਤੁਹਾਡੇ, ਮੈਨੂੰ ਕਹਿੰਦਾ ਸ਼ਾਇਰਾ ਤੂੰ ਤਾਂ ਕਦੇ ਲੱਭਿਆ ਹੀ ਨਹੀਂ, ਔਰ ਇਹ ਮੋਸਟ ਪਰਫਾਉਂਡ ਕੰਪਲੀਮੈਂਟ ਹੈ, ਮਤਲਬ ਇਹ ਹੈ ਕਿ ਤੂੰ ਕਿਤੇ ਨਹੀਂ ਸੀ, ਉੱਥੇ ਬਲੈਕ ਪ੍ਰਿੰਸ 'ਚ ਦਲੀਪ ਸਿੰਘ ਹੀ ਸੀਗਾ। ਸੋ ਇਸ ਕਰਕੇ ਮੈਂ ਇਹ ਦੱਸਣਾ ਚਾਹੁੰਦਾ ਕਿ ਇਹ ਇਹ ਇੱਕ ਐਕਟਰ ਦੀ ਖੂਬੀ ਹੁੰਦੀ ਹੈ ਬੇਸਿਕਲੀ। ਸੋ ਇਸ ਫਿਲਮ 'ਚ ਦੇਖ ਕੇ ਵੀ ਜੇ ਕੋਈ ਮੈਨੂੰ ਇਹ ਕਹੂਗਾ ਯਾਰ ਇਹ ਤਾਂ ਸਤਿੰਦਰ ਸਰਤਾਜ ਤਾਂ ਲੱਭਿਆ ਨਹੀਂ, ਉਹ ਮੇਰੀ ਅਕੰਪਲਿਸ਼ਮੈਂਟ ਹੈ, ਉਹ ਮੇਰੀ ਅਚੀਵਮੈਂਟ ਹੋਊ। ਇੱਕ ਆਪਾਂ ਛੋਟੀ ਜਿਹੀ ਚੀਜ਼ ਕਰਦੇ, ਹੁਣ ਮੰਨ ਕੇ ਚੱਲੋ ਵੀ ਤੁਹਾਡੀ ਆਤਮਾ ਚੱਲ ਗਈ ਮੈਮ 'ਚ, ਮੈਮ ਦੀ ਆਤਮਾ ਗਈ ਤੁਹਾਡੇ 'ਚ, ਹੁਣ ਤੁਸੀਂ ਇਸ ਵੇ ਇਸ ਆਂਸਰ ਦੇਣਾ ਵੀ ਸਤਿੰਦਰ ਸਰਤਾਜ ਜੀ ਆਂਸਰ ਦੇ ਰਹੇ ਆ, ਤੁਸੀਂ ਦੇਣਾ ਵੀ ਅਦਿੱਤੀ ਮੈਮ ਦੇ ਰਹੇ ਆ। ਸਿੰਪਲ ਸਿੰਪਲ ਜਿਹੇ ਕੁਐਸਚਨ ਆ ਨਾ ਜੀ, ਮੈਂ ਆਪਾਂ ਇੱਧਰੋਂ ਸਰਤਾਜ ਜੀ ਤੋਂ ਸ਼ੁਰੂ ਕਰਦੇ ਹਾਂ ਕਿ ਅਸੀਂ ਸ਼ੂਟਿੰਗ ਵਾਲੇ ਵੀ ਨਾ, ਮੈਂ ਇਹਨਾਂ ਨੂੰ ਨਿਹਾਲ ਬੁਲਾਉਂਦੀ ਸੀ ਅਤੇ ਇਹ ਮੈਨੂੰ ਡਿੰਪਲ ਬੁਲਾਉਂਦੇ ਸੀ ਜਦੋਂ ਅਸੀਂ ਸ਼ੂਟ ਨਹੀਂ ਵੀ ਕਰ ਰਹੇ ਬਟ ਸ਼ੂਟਿੰਗ ਦੌਰਾਨ। ਆਈ ਥਿੰਕ ਇਹ ਹੁਣੇ ਅਸੀਂ ਇੰਟਰਵਿਊਜ਼ ਦੇਣੇ ਸ਼ੁਰੂ ਕੀਤੇ ਨਾ, ਤਾਂ ਮੈਂ ਇਹਨਾਂ ਨੂੰ ਸਰਤਾਜ ਕਿਹਾ ਹੁਣ, ਅਦਰਵਾਈਜ਼ ਮੈਂ ਇਹਨਾਂ ਨੂੰ ਨਿਹਾਲ ਹੀ ਕਹਿੰਦੀ ਸੀ, ਇਹ ਮੈਨੂੰ ਡਿੰਪਲ ਕਹਿੰਦੇ, ਸੁਬਾ ਵੀ ਮਿਲਦੇ ਸੀ ਵੈਨਿਟੀ ਵਹਿੰਦੇ ਉੱਥੇ, ਹੈਲੋ ਗੁੱਡ ਮਾਰਨਿੰਗ ਨਿਹਾਲ, ਤਾਂ ਮੈਂ ਨਿਹਾਲ ਹੀ ਕਹਿੰਦੀ ਸੀ। ਇਸ ਟਾਈਮ ਤੁਸੀਂ ਸਰਤਾਜ ਜੀ ਹੋ ਅਤੇ ਉਹ ਦਿੱਤੇ ਆ, ਛੋਟੇ ਛੋਟੇ ਸਿੰਪਲ ਸਿੰਪਲ ਕੁਐਸਚਨ, ਡਾਕਟਰ ਸਤਿੰਦਰ ਉਹ ਸੱਚ ਪੀ ਐੱਚ ਡੀ ਜੀ, ਮੈਨੂੰ ਪੀ ਐੱਚ ਡੀ ਤੱਕ ਪਤਾ ਸਰ, ਪੜ੍ਹੇ ਅੱਗੇ ਵੀ ਬਹੁਤ ਆ, ਜਿੰਨੀ ਪੜ੍ਹਾਈ ਸਰ ਹੁਣਾਂ ਨੇ ਕਰ ਲਈ ਮੈਨੂੰ ਲੱਗਦਾ ਉਨੀਆਂ ਤਾਂ ਡਿਗਰੀਜ਼ ਹੈ ਵੀ ਨਹੀਂ ਸੀਗੀਆਂ, ਚਾਰ ਜਨਮ ਕੀ ਪੜ੍ਹਾਈ, ਚਾਰ ਜਨਮ ਮੈਨੂੰ ਲੱਗਦਾ ਸੱਤ ਕਹਿਣਗੇ, ਤੁਸੀਂ ਹਿੰਦੀ ਬੋਲਦੇ ਨਾ, ਹਿੰਦੀ ਵਾਲੇ ਸੱਤ ਹੁੰਦੇ, ਪੰਜਾਬੀਆਂ ਦੇ ਚਾਰ ਹੁੰਦੇ। ਤੁਸੀਂ ਦੱਸੋ, ਤੁਸੀਂ ਇਸ ਟਾਈਮ ਤੁਹਾਡੇ ਅੰਦਰ ਸਤਿੰਦਰ ਸਰਤਾਜ ਜੀ ਦੀ ਆਤਮਾ ਹੈ, ਜ਼ਿੰਦਗੀ ਕੀ ਹੈ? ਇੰਨਾ ਟਾਈਮ ਨਹੀਂ ਲੈਂਦੇ ਜਦ ਤੱਕ ਸਰਤਾਜ ਸਰ ਸ਼ੇਰ ਬਣਾ ਦਿੰਦੇ। ਜ਼ਿੰਦਗੀ ਸ਼ਾਇਰੀ ਹੈ। ਹੁਣ ਮੈਂ ਪਤਾ ਕਿ ਅੱਖਾਂ ਪਤਾ ਹੀ ਬੰਦ ਕੀਤੀਆਂ ਸੀ ਕਿਉਂਕਿ ਉਹਨਾਂ ਨੂੰ ਥੋੜ੍ਹਾ ਜਿਹਾ ਕੌਨਸ਼ੀਅਸ ਨਾ ਹੋਣ, ਹੁਣ ਤੁਸੀਂ ਵੀ ਐਸੇ ਹੀ ਕਰ ਲਿਓ ਕਿਉਂਕਿ ਹੁਣ ਮੈਂ ਅਦਿੱਤੀ ਬਣਨਾ। ਹਾਂਜੀ, ਇਹੀ ਸਵਾਲ। ਹਾਂਜੀ ਹਾਂਜੀ, ਜ਼ਿੰਦਗੀ ਪਤਾ ਕਿਆ ਹੈ? ਜ਼ਿੰਦਗੀ ਮਜ਼ੇ ਕਰਨੇ ਦਾ ਨਾਮ, ਬਸ ਪਰੌਂਠੇ ਆ ਜਾਏ ਸੁਬਾ ਸੁਬਾ, ਔਰ ਚਾਹੇ ਹੋ ਡਾਇਰੈਕਟਰ ਜਲਦੀ ਕੱਟ ਬੋਲ ਦੇਵੋ ਕਿ ਸੀਨ ਓਕੇ ਹੈ, ਔਰ ਸ਼ਾਮ ਕੋ ਜਲਦੀ ਪੈਕਅਪ ਕਰਕੇ ਬਸ ਸੋ ਜਾਏ ਜਾ ਕੇ, ਇਹ ਜ਼ਿੰਦਗੀ ਹੈ। ਅਤੇ ਮੈਮ ਖੁਸ਼ੀ ਕੀ ਆ? ਖੁਸ਼ੀ ਇੱਕ ਬਹੁਤ ਹੀ ਖੂਬਸੂਰਤ ਲਫ਼ਜ਼ ਹੈ, ਕੌਨ ਸੀ ਭਾਸ਼ਾ ਸੇ ਇਹ ਨਿਕਲਾ ਹੈ ਵੋ ਅਭੀ ਯਾਦ ਨਹੀਂ ਆ ਰਹਾ ਹੈ, ਬਟ ਖੁਸ਼ੀ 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 ਬਹੁਤ ਹੀ ਖੂਬਸੂਰਤ ਅਹਿਸਾਸ ਹੈ ਜੋ ਮੁਝੇ ਸ਼ਾਇਰੀ ਲਿਖ ਕੇ ਆਤਾ ਹੈ। ਤੁਸੀਂ ਇਹ ਵੀ ਦੱਸੋ ਸਾਰੇ ਸਾਨੂੰ ਪੂਰਾ ਦੱਸ ਦਿੰਦੇ ਵੀ ਇਸ ਕੰਟਰੀ 'ਚ ਖੁਸ਼ੀ ਇੱਦਾਂ ਹੈ, ਇਸ ਕੰਟਰੀ 'ਚ ਖੁਸ਼ੀ ਇੱਦਾਂ ਹੈ, ਉਹ ਵੀ ਦੱਸੋ ਨਾ, ਤੁਸੀਂ ਵੀ ਕੰਟਰੀ ਵਿਜ਼ਿਟ ਕੀਤੇ ਹੋਣਗੇ, ਹੈਲਪ ਕਰਦੇ ਆਪਾਂ ਤੁਹਾਡੀ ਨਾਲ ਨਾਲ, ਇਹ ਹੈਲਪ ਕਰਾਂ ਤਾਂ ਮੈਂ ਇਸ ਟਾਈਮ ਉਹਨਾਂ ਅੰਦਰ ਤਾਂ ਦਿੱਤੀ ਦੀ ਆਤਮਾ, ਉਹ ਸ਼ਰਮਾ ਰਿਹਾ ਹੈ ਪ੍ਰੋਪਰ। ਖੁਸ਼ੀ ਚਲੋ ਆਪਾਂ ਭਾਅ ਜੀ ਸਾਹਮਣੇ ਨਹੀਂ ਆ ਪਰ ਫਿਰ ਆਈਡੀਆ ਲੈਣੇ, ਜਪਾਨੀ ਲੋਕ ਖੁਸ਼ੀ ਕਿੱਦਾਂ ਐਕਸਪ੍ਰੈਸ ਕਰਦੇ ਹੋ? ਕਿਸ ਲੋਕ ਜਪਾਨੀ ਲੋਕ, ਹਾਂ ਜਪਾਨ ਦੇ ਬੰਦਿਆਂ ਨੇ ਗੱਲ ਕੀਤੀ, ਭਾਅ ਜੀ ਨੂੰ ਇਹਦਾ ਵੀ ਆਂਸਰ ਪਤਾ, ਭਾਅ ਜੀ ਇੱਕ ਮਿੰਟ ਸਰਤਾਜ ਦੀ ਆਤਮਾ ਵਾਪਸ, ਤੇ ਜਪਾਨੀ ਲੋਕ ਚੀਂ ਚੀਂ ਚੂੰ ਕਰਦੇ ਹੋਣਗੇ, ਤੇ ਪੰਜਾਬੀ ਲੋਕ
ਹੜੀ ਪਾ ਕਰਕੇ ਖੁਸ਼ੀ ਜ਼ਾਹਰ ਕਰਦੇ ਹੋਣਗੇ। ਅਦਿਤੀ ਜੀ ਤੋਂ ਪੁੱਛਦੇ ਖੁਸ਼ੀ ਕਿਆ ਹੈ, ਜਬ ਬੰਦਾ ਖੁਸ਼ ਹੈ ਤਾਂ ਉਹ ਖੁਸ਼ੀ ਹੈ, ਉਸਮੇ ਇਸਮੇ ਸਮਝਣੇ ਵਾਲੀ ਕੋਈ ਬਾਤ ਨਹੀਂ ਹੈ, ਬਸ ਖੁਸ਼ੀ ਖੁਸ਼ੀ ਦਿਖ ਜਾਤੀ ਹੈ, ਜਬ ਖੁਸ਼ੀ ਹੋਤੀ ਹੈ ਨਾ ਚਿਹਰੇ ਪੇ ਤਾਂ ਬਸ ਬੰਦਾ ਪਤਾ ਚੱਲਦਾ ਹੈ ਬਸ। ਅਤੇ ਮੈਨੂੰ ਦੁੱਖ ਕੀ ਹੈ? ਦੁੱਖ ਇੱਕ ਬਹੁਤ ਹੀ ਖੂਬਸੂਰਤ ਅਹਿਸਾਸ ਹੈ, ਜਿਸਸੇ ਔਰ ਲਿਖਣੇ ਕਾ ਖੂਬਸੂਰਤ ਅਹਿਸਾਸ ਹੈ, ਦੁੱਖ ਹੈ ਇੱਕ ਅਹਿਸਾਸ ਹੈ ਜਿਸਸੇ ਹੋਰ ਸ਼ਾਇਰੀ ਲਿਖਣੇ ਦਾ ਮਨ ਕਰਦਾ ਹੈ। ਨਹੀਂ ਨਹੀਂ ਸੋਰੀ ਸੋਰੀ, ਇੱਕ ਅਹਿਸਾਸ ਹੈ ਜੋ ਸ਼ਾਇਰਾਂ ਨੂੰ ਹੋਰ ਇੰਸਪਾਇਰ ਕਰਦਾ ਹੈ ਲਿਖਣ ਲਈ। ਦੁੱਖ ਬ੍ਰੇਕਅਪ ਦਾ ਦੁੱਖ ਵੀ ਹੋ ਸਕਦਾ ਹੈ ਅਤੇ ਕਿਸੇ ਨੂੰ ਖੋਣ ਦਾ ਦੁੱਖ ਵੀ ਹੋ ਸਕਦਾ ਹੈ। ਇਹਦੇ ਵਿੱਚ ਮੈਂ ਪਿੱਛੋਂ ਬੈਕਗਰਾਉਂਡ 'ਚ ਆ ਕੇ ਸਰਤਾਜ ਬੋਲਿਆ ਅਵਦੀਪ ਸਿੰਘ ਕਰਨੋ ਕਿ ਹਲਕੇ ਹਲਕੇ ਦਰਦ ਹੀ ਗੀਤ ਲਿਖਾਉਂਦੇ ਨੇ, ਐ ਨਾ ਸਮਝੀ ਸ਼ਾਇਰ ਵਕਤ ਗਵਾਉਂਦੇ ਨੇ, ਮੁੱਲ ਪੈਣਾ ਸਰਤਾਜ ਲਿਖੇ ਹੋਏ ਪੰਨਿਆਂ ਦਾ, ਮੋਹ ਵਾਲਾ ਹੀ ਆਉਂਦਾ ਰੁਸ ਕੇ ਮੰਨਿਆਂ ਦਾ। ਮਤਲਬ ਨਾ ਪੁੱਛ, ਮਤਲਬ ਆਪਾਂ ਸਰ ਵੈਸੇ ਮੈਂ ਇਹਨਾਂ ਚੀਜ਼ਾਂ ਦੇ ਆਨਸਰ ਤੁਹਾਡੇ ਕੋਲੋਂ ਵੀ ਲੈਣਾ ਚਾਹੂੰਗਾ ਥੋੜ੍ਹੇ ਜਿਹੇ।